1967 ਵਿੱਚ ਹਰਿਆਣਾ ਦੀ ਅਸੈਂਬਲੀ 'ਚ ਇੱਕ MLA ਸੀ ਜਿਸ ਦਾ ਨਾਮ ਸੀ ਗਿਆ ਲਾਲ ਤੇ ਗਿਆ ਲਾਲ ਹੁਣਾਂ ਨੇ ਸਿਰਫ 15 ਦਿਨਾਂ ਦੇ ਵਿੱਚ 3 ਵਾਰੀ ਪਾਰਟੀ ਸਵਿਚ ਕਰਕੇ ਲੋਕਾਂ ਨੂੰ ਇੰਨਾ ਕਨਫਿਊਜ਼ ਕਰ ਦਿੱਤਾ ਕਿ ਲੋਕੀ ਇਹ ਭੁੱਲ ਹੀ ਗਏ ਕਿ ਉਹਨਾਂ ਦੀ ਅਸਲੀ ਪਾਰਟੀ ਅਸਲ ਵਿੱਚ ਹੈ ਕਿਹੜੀ ਆ। ਪਹਿਲਾਂ ਕਾਂਗਰਸ ਛੱਡੀ ਤੇ ਯੂਨਾਈਟਿਡ ਫਰੰਟ ਵਿੱਚ ਚਲੇ ਗਏ। ਚਲੋ ਕਾਂਗਰਸ ਨੇ ਕਿਸੇ ਤਰ੍ਹਾਂ ਉਹਨਾਂ ਦਾ ਤਰਲਾ ਮਿੰਤ ਕਰਕੇ ਮਨਾ ਕੇ ਵਾਪਸ ਲੈ ਆਂਦਾ ਤੇ ਉਸ ਟਾਈਮ ਦੇ ਕਾਂਗਰਸ ਦੇ ਇੱਕ ਬੜੇ ਸੀਨੀਅਰ ਲੀਡਰ ਰਾਓ ਬਰਿੰਦਰ ਸਿੰਘ ਉਹਨਾਂ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਬੁਲਾਈ। ਗਿਆ ਲਾਲ ਜੀ ਨੂੰ ਆਪਣੇ ਨਾਲ ਖੜਾ ਕੇ ਬੜਾ ਪ੍ਰਾਊਡਲੀ ਅਨਾਉਂਸ ਕੀਤਾ ਕਿ ਗਿਆ ਰਾਮ ਹੁਣ ਆਇਆ ਰਾਮ ਆ। ਪ੍ਰੈਸ ਕਾਨਫਰੰਸ ਖਤਮ ਕਰਕੇ ਰਿਪੋਰਟਰ ਸ਼ਾਇਦ ਹਲੇ ਘਰ ਹੀ ਪਹੁੰਚੇ ਹੋਣਗੇ ਕਿ ਸਿਰਫ 9 ਘੰਟੇ ਦੇ ਵਿੱਚ ਹੀ ਗਿਆ ਲਾਲ ਹੁਣਾਂ ਨੇ ਫਿਰ ਕਾਂਗਰਸ ਛੱਡੀ ਤੇ ਵਾਪਸ ਯੂਨਾਈਟਿਡ ਫਰੰਟ ਦੇ ਵਿੱਚ ਚਲੇ ਗਏ। क्या बात है सर, क्या बात है सर, क्या बात, ये बात है। ਉਸੇ ਲਾਈਨ ਨੇ ਜੋ ਕਾਂਗਰਸ ਨੇ ਆਪਣੀ ਖੁਸ਼ੀ ਜ਼ਾਹਰ ਕਰ ਲਈ ਪ੍ਰੈਸ ਕਾਨਫਰੰਸ 'ਚ ਬੋਲੀ ਸੀ, ਉਹਨੇ ਇੰਡੀਅਨ ਪੋਲਿਟਿਕਸ ਨੂੰ ਇੱਕ ਨਵਾਂ ਮੁਹਾਵਰਾ, ਇੱਕ ਨਵਾਂ ਫਿਨੋਮੇਨਾ ਦੇ ਦਿੱਤਾ, ਆਇਆ ਰਾਮ ਗਿਆ ਰਾਮ। ਤੇ ਹੁਣ ਇਹ ਮੁਹਾਵਰਾ ਉਸ ਪੋਲੀਟੀਸ਼ੀਅਨ ਲਈ ਵਰਤਿਆ ਜਾਂਦਾ ਜੋ ਆਪਣੀ ਕੁਰਸੀ ਬਚਾਉਣ ਜਾਂ ਹਾਸਲ ਕਰਨ ਲਈ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਆ, ਭਾਵੇਂ ਉਹਦੇ ਲਈ ਉਹਨੂੰ ਆਪਣੀ ਜ਼ਮੀਰ ਹੀ ਕਿਉਂ ਨਾ ਵੇਚਣੀ ਪਵੇ। ਇਹ ਛੋਟੀ ਜੀ ਸਟੋਰੀ ਮੈਂ ਤੁਹਾਨੂੰ ਇਸ ਲਈ ਸੁਣਾ ਰਿਹਾ ਕਿਉਂਕਿ 24 ਅਪ੍ਰੈਲ 2026 ਨੂੰ ਉਹੀ ਚੀਜ਼ ਫੇਰ ਹੋਈ ਆ, ਇੰਨੇ ਵੱਡੇ ਸਕੇਲ ਤੇ, ਇੰਨੀ ਚਲਾਕੀ ਨਾਲ ਤੇ ਇੰਨੀ ਪਰਫੈਕਟ ਪਲੈਨਿੰਗ ਨਾਲ ਕਿ ਜੇ ਗਿਆ ਲਾਲ ਜੀ ਵੀ ਉੱਪਰ ਬੈਠੇ ਵੇਖ ਰਹੇ ਹੋਣਗੇ ਤਾਂ ਉਹ ਵੀ ਖੜੇ ਹੋ ਕੇ ਦੋਵਾਂ ਹੱਥਾਂ ਨਾਲ ਇਹਨਾਂ 7 MPs ਨੂੰ ਸਲੂਟ ਜ਼ਰੂਰ ਕਰਨਗੇ। ਇਸ ਕਹਾਣੀ 'ਚ ਇੱਕ ਐਸਾ ਐਂਗਲ ਆ ਜਦੋਂ ਤੁਸੀਂ ਉਹਨੂੰ ਸਮਝੋਗੇ ਤਾਂ ਤੁਹਾਨੂੰ ਰੀਅਲਾਈਜ਼ ਹੋਊਗਾ ਕਿ ਸਟੋਰੀ 'ਚ ਵਿਲਨ ਸਿਰਫ ਇੱਕ ਇਨਸਾਨ ਨਹੀਂ ਆ। ਪਹਿਲਾਂ ਉਸ ਦੁਪਹਿਰ ਦੀ ਗੱਲ ਕਰਦੇ ਹਾਂ। 24 ਅਪ੍ਰੈਲ 2026 ਨੂੰ ਰਾਘਵ ਚੱਡਾ ਜੋ ਰਾਜ ਸਭਾ ਦੇ MP, ਆਪ ਦੇ ਪੋਸਟਰ ਬॉय ਤੇ ਇੱਕ ਬੜਾ ਪ੍ਰੋਮੀਨੈਂਟ ਚਿਹਰਾ, ਨਿਊ ਦਿੱਲੀ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਜਿਹਦੇ 'ਚ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਹੁਣ ਪਹਿਲਾਂ ਵਰਗੀ ਨਹੀਂ ਰਹੀ ਤੇ ਬੜੇ ਤਰ੍ਹਾਂ ਦੇ ਇਲਜ਼ਾਮ ਲਾ ਕੇ ਉਹ BJP ਜੁਆਇਨ ਕਰਨ ਦਾ ਐਲਾਨ ਕਰ ਦਿੰਦਾ ਆ। ਤੇ ਚੱਡਾ ਸਾਹਿਬ ਇਕੱਲੇ ਨਹੀਂ ਗਏ, ਸਗੋਂ ਜਾਂਦੇ ਜਾਂਦੇ ਆਪਣੇ ਨਾਲ 6 MP ਹੋਰ ਲੈ ਗਏ ਤੇ ਜੇ ਇਹਨਾਂ ਵਿੱਚੋਂ ਇੱਕ ਵੀ ਮੁੱਕਰ ਜਾਂਦਾ ਤਾਂ ਰਾਜ ਸਭਾ ਦੀ ਕੁਰਸੀ ਇਹਨਾਂ ਸਾਰਿਆਂ ਦੀ ਜਾਣੀ ਸੀ। ਉਹ ਕਿਵੇਂ, ਆਪਾਂ ਉਹਦੇ ਤੇ ਵੀ ਆਵਾਂਗੇ, ਪਰ ਇਹਦੇ ਨਾਲ ਆਮ ਆਦਮੀ ਪਾਰਟੀ ਦੀ ਰਾਜ ਸਭਾ ਦੀ ਸਟਰੈਂਥ 10 ਤੋਂ ਸਿੱਧੀ 3 ਤੇ ਆ ਡਿੱਗੀ। ਹੁਣ ਇੱਥੇ ਇੱਕ ਸਵਾਲ ਆ ਜੋ ਜ਼ਰੂਰ ਪੁੱਛਣਾ ਪੈਣਾ ਕਿ ਕੀ ਇਹ ਸਭ ਅਚਾਨਕ ਹੋਇਆ ਹੋ? ਜੇ ਤੁਸੀਂ ਸੋਚਦੇ ਆ ਕਿ ਇਹ ਸਾਰਾ 2-4 ਦਿਨਾਂ ਦੀ ਪਲੈਨਿੰਗ ਆ ਤਾਂ ਤੁਸੀਂ ਕਹਾਣੀ ਦੇ ਬਹੁਤ ਇੰਪੋਰਟੈਂਟ ਪਹਿਲੂ ਮਿਸ ਕਰ ਰਹੇ ਆ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਪੋਲਿਟਿਕਸ 'ਚ ਇਦਾਂ ਦੇ ਕੰਮ ਕਦੀ ਅਚਾਨਕ ਨਹੀਂ ਹੁੰਦੇ। ਇਹ ਬਿਲਕੁਲ ਆਰਮੀ ਦੀ ਸਰਜੀਕਲ ਸਟ੍ਰਾਈਕ ਵਰਗਾ ਹੀ ਆ ਜਿਸ ਦੀ ਪਲੈਨਿੰਗ ਪੂਰੀ ਡੀਟੇਲ ਤੇ ਐਡਵਾਂਸ 'ਚ ਪਹਿਲਾਂ ਕੀਤੀ ਜਾਂਦੀ ਆ। ਬਸ ਹਮਲਾ ਹੀ ਅਚਾਨਕ ਕਰਨਾ ਹੁੰਦਾ ਤਾਂ ਕਿ ਆਪੋਜੀਸ਼ਨ ਨੂੰ ਆਪਣੇ ਪੈਰਾਂ ਪਾਰ ਹੋਣ ਦਾ ਮੌਕਾ ਹੀ ਨਾ ਮਿਲੇ। ਇਹ ਵੀ ਇੱਕ ਇਦਾਂ ਦੀ ਆਪਰੇਸ਼ਨ ਵਰਗਾ ਸੀ ਤੇ ਇਸ ਆਪਰੇਸ਼ਨ ਦਾ ਪਹਿਲਾ ਕਲੂ ਆਇਆ ਸੀ 3 ਹਫ਼ਤੇ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਨੇ ਇਹ ਅਨਾਉਂਸਮੈਂਟ ਕੀਤੀ ਕਿ ਰਾਘਵ ਚੱਡਾ ਨੂੰ ਹੁਣ ਰਾਜ ਸਭਾ ਵਿੱਚ ਡਿਪਟੀ ਲੀਡਰ ਦੀ ਪੋਸਟ ਤੋਂ ਹਟਾ ਦਿੱਤਾ ਗਿਆ ਆ। ਇੱਕ ਕੰਮ ਹੋਰ ਵੀ ਕੀਤਾ ਗਿਆ, ਪਾਰਟੀ ਨੇ ਰਾਜ ਸਭਾ ਸੈਕਟਰੀਏਟ ਨੂੰ ਇਹ ਰਿਕੁਐਸਟ ਭੇਜੀ ਕਿ ਹੁਣ ਮਿਸਟਰ ਚੱਡਾ ਨੂੰ ਪਾਰਟੀ ਦੇ ਕੋਟੇ 'ਚੋਂ ਬਿਲਕੁਲ ਵੀ ਬੋਲਣ ਦਾ ਟਾਈਮ ਨਾ ਦਿੱਤਾ ਜਾਵੇ। ਮਤਲਬ ਆਪਣੀ ਪਾਰਟੀ ਦਾ MP ਤੇ ਪਾਰਟੀ ਕਹਿ ਰਹੀ ਹੈ ਕਿ ਹੁਣ ਇਹਨੂੰ ਬੋਲਣ ਬਿਲਕੁਲ ਨਾ ਦਿਓ। ਗੱਦਾਰ ਦਾ ਟੈਗ ਲਾਉਣ ਤੋਂ ਬਾਅਦ ਰਾਘਵ ਚੱਡਾ ਦੀ ਥਾਂ ਤੇ ਆਮ ਆਦਮੀ ਪਾਰਟੀ ਨੂੰ ਇੱਕ ਐਸੇ ਲੀਡਰ ਦੀ ਲੋੜ ਸੀ ਜਿਹੜਾ ਮੈਚੁਰ ਵੀ ਹੁੰਦਾ, ਸੀਨੀਅਰ ਵੀ ਤੇ ਜਿਹਦੇ ਉੱਤੇ ਪੂਰੀ ਤਰ੍ਹਾਂ ਭਰੋਸਾ ਵੀ ਕੀਤਾ ਜਾ ਸਕਦਾ ਤੇ ਇਹਦੇ ਲਈ ਉਹਨਾਂ ਨੇ ਚੁਣਿਆ ਅਸ਼ੋਕ ਮਿੱਤਲ ਨੂੰ। ਪਰ ਮਿੱਤਲ ਸਾਹਿਬ ਵੀ ਸਿਰਫ 3 ਹਫ਼ਤਿਆਂ ਬਾਅਦ ਹੀ ਰਾਘਵ ਚੱਡਾ ਦੇ ਨਾਲ BJP ਵੱਲ ਜਾ ਰਹੀ ਬੋਟ ਵਿੱਚ ਛਾਲ ਮਾਰ ਕੇ ਬਹਿ ਗਏ। ਮਤਲਬ ਆਮ ਆਦਮੀ ਨੇ ਰਾਘਵ ਚੱਡਾ ਦੀ ਥਾਂ ਤੇ ਟਰਸਟ ਕਰਕੇ ਜਿਹਨੂੰ ਉਸ ਜਗ੍ਹਾ ਤੇ ਬਿਠਾਇਆ ਸੀ ਉਹਨੇ ਵੀ ਵਫਾ ਨਾ ਕਮਾਈ। ਇਸ ਕਹਾਣੀ ਨੂੰ ਪੂਰਾ ਸਮਝ ਲਈ ਤੇ ਪਿਕਚਰ ਨੂੰ ਕੰਪਲੀਟ ਕਰ ਲਈ ਇੱਕ ਬੜੇ ਇੰਪੋਰਟੈਂਟ ਕਰੈਕਟਰ ਦਾ ਇੱਥੇ ਜ਼ਿਕਰ ਜ਼ਰੂਰੀ ਆ, ਪਰ ਉਸ ਤੋਂ ਵੀ ਜ਼ਰੂਰੀ ਆ ਉਸ ਲੂਪਹੋਲ ਨੂੰ ਸਮਝਣਾ ਜਿੱਥੋਂ ਸਾਨੂੰ ਇਹ ਪਤਾ ਲੱਗੂਗਾ ਕਿ 1-2 ਦੀ ਬਜਾਏ ਪੂਰੇ 7 MP ਹੀ ਕਿਉਂ ਇੱਕ ਪਾਰਟੀ ਨੂੰ ਛੱਡ ਕੇ BJP ਦੇ ਵਿੱਚ ਚਲੇ ਗਏ। ਸੋ ਪਹਿਲਾਂ ਆਪਾਂ ਉਹੀ ਸਮਝਦੇ ਹਾਂ ਜਿਹਦੇ ਉੱਤੇ ਇਹ ਸਾਰੀ ਕਹਾਣੀ ਟਿਕੀ ਹੋਈ ਆ। 1985 'ਚ ਇੰਡੀਆ 'ਚ ਇੱਕ ਲਾਅ ਬਣਾਇਆ ਗਿਆ ਸੀ 10th ਸ਼ੈਡਿਊਲ, ਆਮ ਭਾਸ਼ਾ 'ਚ ਐਂਟੀ ਡਿਫੈਕਸ਼ਨ ਲਾਅ। ਮਤਲਬ ਸਿਰਫ ਆਪਣੇ ਪਰਸਨਲ ਗੇਨ ਲਈ ਕੋਈ ਵੀ MP ਜਾਂ MLA ਪਾਰਟੀਆਂ ਨਹੀਂ ਬਦਲ ਸਕਦਾ ਤੇ ਇਸ ਲਾਅ ਨੂੰ ਲੈ ਕੇ ਆਉਂਦਾ ਬੜਾ ਸਿੰਪਲ ਜਿਹਾ ਮਕਸਦ ਸੀ ਕਿ ਗਿਆ ਲਾਲ ਜੀ ਵਰਗੇ ਦਲ ਬਦਲੂ ਬੰਦੇ ਵਾਰ-ਵਾਰ ਆਪਣੀਆਂ ਪਾਰਟੀਆਂ ਬਦਲ ਕੇ ਲੋਕਾਂ ਨੂੰ ਬੇਵਕੂਫ ਨਾ ਬਣਾਉਣ। ਰੂਲ ਬੜਾ ਸਿੰਪਲ ਸੀ ਕਿ ਜੇਕਰ ਤੁਸੀਂ ਪਾਰਟੀ ਛੱਡੋਗੇ ਤਾਂ ਤੁਹਾਨੂੰ ਆਪਣੀ ਕੁਰਸੀ ਤੇ ਆਪਣੀ ਸੀਟ ਵੀ ਨਾਲ ਹੀ ਛੱਡਣੀ ਪਊ। ਪਰ ਹਰ ਲਾਅ ਦੇ ਵਾਂਗੂ ਇਸ ਲਾਅ ਦੇ ਵਿੱਚ ਵੀ ਇੱਕ ਬੜਾ ਮੈਸਿਵ ਲੂਪ ਹੋਲ ਸੀ। ਜੇਕਰ ਤੁਸੀਂ 2/3 ਐਗਜ਼ੈਕਟਲੀ 2/3 ਨਾਲ ਮਿਲ ਕੇ ਜਾਂਦੇ ਹੋ ਤਾਂ ਉਹਨੂੰ ਡਿਫੈਕਸ਼ਨ ਨਹੀਂ ਮੰਨਿਆ ਜਾਊਗਾ, ਸਗੋਂ ਉਹਨੂੰ ਇੱਕ ਮਰਜਰ ਵਾਂਗੂ ਵੇਖਿਆ ਜਾਊਗਾ। ਮਤਲਬ ਜਿਵੇਂ ਇੱਕ ਪਾਰਟੀ ਦੀ ਮੈਜੋਰਟੀ ਦੂਜੀ ਪਾਰਟੀ ਦੇ ਵਿੱਚ ਮਰਜ ਹੋ ਰਹੀ ਆ। ਤੇ ਇਹਨਾਂ ਲੀਡਰਾਂ ਲਈ ਵਧੀਆ ਗੱਲ ਇਹ ਕਿ ਕਿਸੇ ਨੂੰ ਨਾ ਆਪਣੀ ਸੀਟ ਛੱਡਣੀ ਪਊ ਤੇ ਨਾ ਹੀ ਆਪਣੀ ਕੁਰਸੀ। ਮਤਲਬ ਸਿੱਧੇ ਸ਼ਬਦਾਂ 'ਚ ਇਸ ਲਾਅ ਨੂੰ ਇਸੇ ਕਰਕੇ ਲਿਆਂਦਾ ਗਿਆ ਸੀ ਕਿ ਤਕੜੀ ਪਾਰਟੀ ਕਿਤੇ ਦੂਜੀ ਆਪੋਜੀਸ਼ਨ ਦੇ 1-1, 2-2 ਲੀਡਰ ਖਰੀਦ ਕੇ ਸਾਰਿਆਂ ਨੂੰ ਆਪਣੇ ਵਿੱਚ ਸ਼ਾਮਲ ਨਾ ਕਰ ਲਵੇ। ਹੁਣ ਆਪ ਦੇ ਕੋਲ ਸੀ ਰਾਜ ਸਭਾ ਦੇ ਵਿੱਚ 10 MP, 2/3 ਦਾ ਮਤਲਬ ਐਗਜ਼ੈਕਟਲੀ 6.5। ਜੇ 7 ਦੀ ਬਜਾਏ ਸਿਰਫ 6 MP ਹੀ ਹੁੰਦੇ ਤਾਂ ਗੱਲ ਬਣਨੀ ਨਹੀਂ ਸੀ। ਤੇ ਰਾਘਵ ਚੱਡਾ ਨੇ ਵੀ ਕਿੰਨੇ ਲੈ ਕੇ ਗਏ? ਐਗਜ਼ੈਕਟਲੀ 7, ਇੱਕ ਵੀ ਘੱਟ ਨਹੀਂ, ਇੱਕ ਵੀ ਜ਼ਿਆਦਾ ਨਹੀਂ।
ਹੁਣ ਉਸ ਇੰਪੋਰਟੈਂਟ ਕਰੈਕਟਰ ਤੇ ਆਉਨੇ ਆ ਜਿਹਦੇ ਬਾਰੇ ਮੈਂ ਤੁਹਾਨੂੰ ਹੁਣੇ ਦੱਸ ਰਿਹਾ ਸੀ, ਜਿਹੜਾ ਇਸ ਸਵਿਚ ਦਾ ਸਭ ਤੋਂ ਇੰਟਰਸਟਿੰਗ ਪਾਰਟ ਆ। ਸੰਦੀਪ ਪਾਠਕ ਉਹ ਬੰਦਾ ਜਿਨੇ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ 92 ਸੀਟਾਂ ਜਿਤਾਉਣ ਦਾ ਸਾਰਾ ਰੋਡ ਮੈਪ ਤਿਆਰ ਕੀਤਾ ਸੀ। ਪਾਰਟੀ ਦਾ ਆਰਗੇਨਾਈਜੇਸ਼ਨਲ ਬ੍ਰੇਨ ਤੇ ਫੇਮਸਲੀ ਜਿਹਨੂੰ ਆਪ ਦਾ ਚਨਕਿਆ ਵੀ ਕਿਹਾ ਜਾਂਦਾ ਰਿਹਾ ਆ। ਇਸ ਪਾਰਟੀ ਦਾ ਮਾਸਟਰਮਾਈਂਡ ਜੋ ਸਾਰੀਆਂ ਮੀਟਿੰਗਸ ਕਰਦਾ ਸੀ, ਸਾਰੇ ਨੰਬਰਾਂ ਦਾ ਜੋੜ ਤੋੜ ਲਾਉਂਦਾ ਸੀ, ਜੋ ਆਮ ਆਦਮੀ ਪਾਰਟੀ ਲਈ ਸਾਰੀ ਫਿਊਚਰ ਦੀ ਸਟ੍ਰੈਟਜੀ ਤਿਆਰ ਕਰਦਾ ਸੀ। ਤੇ ਇਹ ਵੇਖੋ ਕਿ ਸੰਦੀਪ ਪਾਠਕ ਵੀ ਇਹਨਾਂ ਛੱਡ ਕੇ ਜਾਣ ਵਾਲੇ 7 ਐਮਪੀਜ਼ ਵਿੱਚੋਂ ਇੱਕ ਸੀ। ਮਤਲਬ ਵੇਖੋ ਇਹ ਕਿੱਡੀ ਵੱਡੀ ਗੇਮ ਆ। ਜੇਕਰ ਤੁਹਾਨੂੰ ਐਗਜ਼ੈਕਟਲੀ ਦੂਜੀ ਪਾਰਟੀ ਦੇ 7 ਐਮਪੀ ਚਾਹੀਦੇ ਆ ਜਿਨ੍ਹਾਂ ਨੂੰ ਤੁਸੀਂ ਸੀਕ੍ਰੇਟਲੀ ਕਨਵਿੰਸ ਕਰਨਾ ਤੁਹਾਡੀ ਪਾਰਟੀ 'ਚ ਆਉਣ ਲਈ, ਤੇ ਆਪੋਜੀਸ਼ਨ ਪਾਰਟੀ ਨੂੰ ਇਹਦੇ ਬਾਰੇ ਬਿਲਕੁਲ ਪਤਾ ਵੀ ਨਾ ਲੱਗੇ, ਤਾਂ ਤੁਹਾਨੂੰ ਚਾਹੀਦਾ ਇੱਕ ਇਹੋ ਜਿਹਾ ਬੰਦਾ ਜੋ ਉਸ ਆਰਗੇਨਾਈਜੇਸ਼ਨ ਨੂੰ ਸਮਝਦਾ ਹੋਵੇ, ਜੋ ਜਾਣਦਾ ਹੋਵੇ ਕਿ ਕਿਹਦੇ ਉੱਤੇ ਟਰਸਟ ਕੀਤਾ ਜਾ ਸਕਦਾ ਹੈ, ਕਿਹਨੂੰ ਕਦੋਂ ਅਪਰੋਚ ਕਰਨਾ ਆ ਤੇ ਇਹ ਸਾਰਾ ਪਲਾਨ ਕਿਵੇਂ ਕੋਆਰਡੀਨੇਟ ਕਰਨਾ ਆ। ਸੰਦੀਪ ਪਾਠਕ ਦਾ ਵੀ ਇਹਨਾਂ 7 ਐਮਪੀਜ਼ ਨਾਲ ਜਾਣ ਦਾ ਮਤਲਬ ਇਹੀ ਸੀ ਕਿ ਇਹ ਕੋਈ ਸਪੌਂਟੇਨੀਅਸ ਰਿਬੈਲੀਅਨ ਨਹੀਂ ਆ। ਜੇ ਮਹੀਨਿਆਂ ਦੀ ਨਾ ਸੀ ਤਾਂ ਘੱਟੋ ਘੱਟ ਕੁਝ ਹਫ਼ਤਿਆਂ ਦੀ ਪਲੈਨਿੰਗ ਤਾਂ ਜ਼ਰੂਰ ਆ। ਜਦੋਂ ਰਾਘਵ ਚੱਡਾ ਪਬਲਿਕਲੀ ਆਮ ਆਦਮੀ ਪਾਰਟੀ ਨਾਲ ਬਹਿ ਕੇ ਪ੍ਰੈਸ ਕਾਨਫਰੰਸਿਸ ਕਰ ਰਹੇ ਸੀ ਤਾਂ ਅੰਦਰ ਕੁਝ ਹੋਰ ਚੱਲ ਰਿਹਾ ਸੀ। ਚੁੱਪਚਾਪ ਤੇ ਬੜਾ ਕੇਅਰਫੁਲੀ ਗਿਣਤੀਆਂ ਮਿੰਤੀਆਂ ਹੋ ਰਹੀਆਂ ਸੀ। ਇੱਕ ਐਮਪੀ ਨੂੰ ਆਪਣੇ ਨਾਲ ਜੋੜਨ ਦੀਆਂ ਸਕੀਮਾਂ ਲਾਈਆਂ ਜਾ ਰਹੀਆਂ ਸੀ ਤੇ ਐਗਜ਼ੈਕਟਲੀ ਜਦੋਂ 7 ਐਮਪੀ ਰੈਡੀ ਹੋ ਗਏ 24 ਅਪ੍ਰੈਲ ਨੂੰ ਇੱਕੋ ਦਿਨ ਦੇ ਵਿੱਚ ਇਹ ਸਾਰਾ ਕੁਝ ਐਗਜ਼ੀਕਿਊਟ ਹੋ ਗਿਆ। ਹੁਣ ਉਸ ਹਿੱਸੇ ਬਾਰੇ ਵੀ ਗੱਲ ਕਰਨੀ ਜ਼ਰੂਰੀ ਆ ਜੋ ਇਸ ਟਾਈਮ ਲੋਕਾਂ ਨੂੰ ਸਭ ਤੋਂ ਜ਼ਿਆਦਾ ਡਿਸਟਰਬ ਕਰ ਰਿਹਾ ਕਿ ਜੇ ਮੰਨ ਲਓ ਹੁਣ ਆਮ ਆਦਮੀ ਪਾਰਟੀ ਵਧੀਆ ਪਾਰਟੀ ਨਹੀਂ ਵੀ ਰਹੀ ਤਾਂ ਇਹਨਾਂ 7 ਐਮਪੀਜ਼ ਨੇ ਦੂਜੀ ਪਾਰਟੀ ਦੇ ਵਿੱਚ ਜਾਣ ਨਾਲੋਂ ਰਿਜ਼ਾਈਨ ਦੇਣਾ ਬੈਟਰ ਕਿਉਂ ਨਹੀਂ ਸਮਝਿਆ? ਕਿਉਂ ਨਹੀਂ ਇਹ ਆਪਣੀ ਸੀਟ ਛੱਡ ਕੇ ਪਬਲਿਕ ਦੇ ਕੋਲ ਗਏ ਤੇ ਕਿਹਾ ਕਿ ਅਸੀਂ ਹੁਣ ਆਮ ਆਦਮੀ ਪਾਰਟੀ ਨਾਲ ਬਿਲਕੁਲ ਐਗਰੀ ਨਹੀਂ ਕਰਦੇ, ਅਸੀਂ ਆਉਣ ਵਾਲੀਆਂ ਇਲੈਕਸ਼ਨਾਂ ਦੁਬਾਰਾ ਲੜਾਂਗੇ ਤੇ ਤੁਸੀਂ ਸਾਡਾ ਫਿਊਚਰ ਡਿਸਾਈਡ ਕਰੋ। ਤੇ ਇਸੇ ਗੱਲ ਨੂੰ ਸਮਝਣ ਲਈ ਹੁਣ ਸਾਨੂੰ ਬਾਦਲ ਫੈਮਿਲੀ ਬਾਰੇ ਥੋੜੀ ਜਿਹੀ ਗੱਲ ਕਰਨੀ ਪੈਣੀ ਆ। ਲੋਕ ਭਾਵੇਂ ਬਾਦਲਾਂ ਨੂੰ ਲੱਖ ਟਰੋਲ ਕਰ ਲੈਣ, ਪਰ ਤੁਹਾਨੂੰ ਥੋੜਾ ਜਿਹਾ ਪਿੱਛੇ ਜਾ ਕੇ ਇਹੀ ਦੇਖਣਾ ਪੈਣਾ ਕਿ ਹਰਸਿਮਰਤ ਬਾਦਲ ਨੇ ਵੀ ਜਦੋਂ ਲੋੜ ਪਈ ਸੀ ਤਾਂ ਇਹੀ ਕੀਤਾ ਸੀ। केंद्रीय मंत्री हरसिमरत कौर बादल ने मोदी सरकार से इस्तीफा दे दिया। पहली बार ऐसा देखा जा रहा है कि मोदी सरकार के किसी मंत्री ने इस तरह से इस्तीफा दिया और बीजेपी का कोई सहयोगी दल किसी बिल को लेकर सरकार के खिलाफ ही इस हद तक चला गया। उस सरकार का हिस्सा नहीं होना चाहती थी जिन्होंने इनकी शंकाओं को दूर करे बिना ही इस ऑर्डिनेंस को पास करने का काम किया है। 2020 ਚ ਜਦੋਂ ਕੰਟਰੋਵਰਸ਼ੀਅਲ ਫਾਰਮ ਲਾਜ਼ ਆਏ, ਉਹ ਯੂਨੀਅਨ ਕੈਬਨਿਟ ਦੇ ਵਿੱਚ ਮਿਨਿਸਟਰ ਸੀ ਤੇ ਇੱਕ ਬੜੀ ਪਾਵਰਫੁਲ ਪੋਸਟ ਦੇ ਉੱਤੇ ਸੀ। ਉਹਨਾਂ ਨੇ ਉਦੋਂ ਰਿਜ਼ਾਈਨ ਕਰਨਾ ਬੈਟਰ ਸਮਝਿਆ ਸੀ, ਬਿਨਾਂ ਕਿਸੇ ਮਰਜਰ ਦੇ, ਬਿਨਾਂ ਕਿਸੇ ਲੂਪ ਹੋਲ ਦੇ, ਬਿਨਾਂ ਕੋਈ ਸਕੀਮ ਲਾਏ। ਆਪਣੇ ਬਿਆਨ 'ਚ ਉਹਨਾਂ ਨੇ ਇਹੀ ਕਿਹਾ ਸੀ ਕਿ ਮੈਂ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਨਹੀਂ ਜਾ ਸਕਦੀ। ਹੁਣ ਭਾਵੇਂ ਇਹਨੂੰ ਤੁਸੀਂ ਗਿਣੀ ਮਿਥੀ ਇੱਕ ਪੋਲੀਟੀਕਲ ਮੂਵ ਹੀ ਮੰਨ ਲਓ, ਪਰ ਲੋੜ ਪੈਣ ਦੇ ਉੱਤੇ ਘੱਟੋ ਘੱਟ ਸਟੈਂਡ ਤਾਂ ਲਿਆ ਗਿਆ। ਇਹੀ ਆਪਸ਼ਨ ਇਹਨਾਂ 7 ਐਮਪੀਜ਼ ਦੇ ਕੋਲ ਵੀ ਸੀ। ਇੱਥੇ ਇੱਕ ਗੱਲ ਸਮਝਣੀ ਬੜੀ ਜ਼ਰੂਰੀ ਹੈ ਕਿ ਰਾਘਵ ਚੱਡਾ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਨਹੀਂ ਕਿਹਾ ਕਿ ਉਹਨਾਂ ਨੂੰ ਬੀਜੇਪੀ ਪਾਰਟੀ ਸ਼ੁਰੂ ਤੋਂ ਬੜੀ ਪਸੰਦ ਸੀ। बीजेपी एक गुंडों की पार्टी है, अनपढ़ गुंडों की पार्टी है, वो सिर्फ गुंडागर्दी करते हैं। ਸਗੋਂ ਉਹਨਾਂ ਨੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਹੁਣ ਪਹਿਲਾਂ ਵਰਗੀ ਪਾਰਟੀ ਨਹੀਂ ਰਹੀ, ਉਹਦੇ ਪ੍ਰਿੰਸੀਪਲਸ, ਉਹਦੀ ਵੈਲਿਊਜ਼ ਤੇ ਉਹਦੇ ਕੋਰ ਮੋਰਲਸ ਸਭ ਕੁਝ ਬਦਲ ਚੁੱਕਾ ਆ ਤੇ ਆਮ ਆਦਮੀ ਪਾਰਟੀ ਹੁਣ ਪਬਲਿਕ ਇੰਟਰਸਟ ਦੀ ਬਜਾਏ ਸਿਰਫ ਪਰਸਨਲ ਗੇਨ ਲਈ ਕੰਮ ਕਰ ਰਹੀ ਆ। ਚਲੋ ਠੀਕ ਆ, ਮੰਨ ਲੈਨੇ ਆ, ਪਰ ਇਹ ਸੁਣ ਕੇ ਤਾਂ ਇਦਾਂ ਹੀ ਲੱਗਦਾ ਆ ਕਿ ਜੇਕਰ ਇੰਨੀ ਪ੍ਰੋਬਲਮ ਸੀ ਤਾਂ ਰਿਜ਼ਾਈਨ ਕਿਉਂ ਨਹੀਂ ਕੀਤਾ ਗਿਆ? ਇਹਦੇ ਪਿੱਛੇ ਦਾ ਰੀਜ਼ਨ ਸਮਝਣਾ ਵੀ ਕੋਈ ਬਹੁਤਾ ਕੰਪਲੈਕਸ ਨਹੀਂ ਆ। ਰੈਜ਼ਿਗਨੇਸ਼ਨ ਦੇ ਵਿੱਚ ਉਹਨਾਂ ਦੇ ਕੋਲੋਂ ਬਹੁਤ ਕੁਝ ਚਲਾ ਜਾਣਾ ਸੀ ਜੋ ਦੁਬਾਰਾ ਵਾਪਸ ਮਿਲੇ ਜਾਂ ਨਾ ਮਿਲੇ ਇਹਦੀ ਕੋਈ ਗਾਰੰਟੀ ਨਹੀਂ। ਮਤਲਬ ਸੈਲਰੀ, ਸਿਕਿਉਰਿਟੀ, ਸਟੇਟਸ ਤੇ ਅਥਾਰਟੀ ਯਾਨੀ ਕਿ ਪਾਵਰ। ਤੇ ਮਰਜਰ ਦੇ ਵਿੱਚ ਸਾਰਾ ਕੁਝ ਬਿਲਕੁਲ ਸੇਫ ਰਿਹਾ, ਨਾ ਸੀਟ ਗਈ ਤੇ ਨਾ ਹੀ ਸਟੇਟਸ। ਹੁਣ ਜੋ ਅਗਲੀ ਗੱਲ ਆ ਉਹ ਲੱਗਦਾ ਕਿ ਸਿਰਫ ਪੰਜਾਬ ਦੇ ਲੋਕ ਹੀ ਸਮਝਣਗੇ। ਇਸ ਲਿਸਟ ਦੇ ਵਿੱਚ ਹਰਭਜਨ ਸਿੰਘ ਦਾ ਨਾਮ ਵੀ ਆ, ਜਿਹਨੂੰ ਇਹਨਾਂ ਬਾਕੀ ਸਾਰੇ ਐਮਪੀਜ਼ ਵਾਂਗੂ ਹੀ ਡਾਇਰੈਕਟਲੀ ਵੋਟਰਸ ਨੇ ਇਲੈਕਟ ਨਹੀਂ ਕੀਤਾ, ਸਗੋਂ ਆਮ ਆਦਮੀ ਪਾਰਟੀ ਨੇ ਪੰਜਾਬ ਅਸੈਂਬਲੀ ਦੀ ਮੈਜੋਰਟੀ ਹੋਣ ਕਰਕੇ ਰਾਜ ਸਭਾ ਦੇ ਵਿੱਚ ਅਪਾਇੰਟ ਕਰਕੇ ਉਹਨੂੰ ਖੁਦ ਭੇਜਿਆ ਸੀ। ਤਾਂ ਟੈਕਨੀਕਲੀ ਤਾਂ ਉਹਦਾ ਕੰਟਰੈਕਟ ਪਾਰਟੀ ਨਾਲ ਹੀ ਸੀ, ਲੋਕਾਂ ਨਾਲ ਨਹੀਂ। ਅਸਲ ਵਿੱਚ ਜਦੋਂ ਹਰਭਜਨ ਸਿੰਘ ਪਾਰਲੀਮੈਂਟ 'ਚ ਗਿਆ ਤਾਂ ਲੋਕਾਂ ਨੇ ਸੋਚਿਆ ਕਿ ਚਲੋ ਸਾਡਾ ਬੰਦਾ ਬੈਠਾ ਆ ਹੁਣ ਉੱਥੇ। ਤੇ ਜਦੋਂ ਉਹ ਬੀਜੇਪੀ ਦੇ ਵਿੱਚ ਚਲਾ ਗਿਆ, ਉਸ ਬੀਜੇਪੀ ਦੇ ਵਿੱਚ ਜਿਸ ਦੇ ਖਿਲਾਫ ਪੰਜਾਬ ਦਾ ਸੈਂਟੀਮੈਂਟ ਕਿਸਾਨੀ ਅੰਦੋਲਨ ਦੇ ਟਾਈਮ ਬਾਕੀ ਸਟੇਟਸ ਦੇ ਨਾਲੋਂ ਸਭ ਤੋਂ ਜ਼ਿਆਦਾ ਅਪੋਜ਼ਿੰਗ ਸੀ। ਇਹੀ ਰੀਜ਼ਨ ਆ ਅੱਜ ਕੱਲ੍ਹ ਪੰਜਾਬ ਵਿੱਚ ਹਰਭਜਨ ਸਿੰਘ ਲਈ ਗਦਾਰ ਸ਼ਬਦ ਬੜਾ ਖੋਲ੍ਹ ਕੇ ਵਰਤਿਆ ਜਾ ਰਿਹਾ। ਪਰ ਇੱਥੇ ਸਾਨੂੰ ਇੱਕ ਚੀਜ਼ ਕਲੀਅਰ ਹੋਣੀ ਚਾਹੀਦੀ ਆ, ਰਾਘਵ ਚੱਡੇ ਨਾਲ ਸਾਡੇ 100 ਡਿਸਐਗਰੀਮੈਂਟ ਹੋਣ, ਹਰਭਜਨ ਸਿੰਘ ਨਾਲ ਗੁੱਸਾ ਹੋਵੇ, ਪੋਲੀਟੀਕਲ ਕ੍ਰਿਟਿਸਿਜ਼ਮ ਹੋਣਾ ਚਾਹੀਦਾ ਆ, ਸਵਾਲ ਪੁੱਛੇ ਜਾਣੇ ਚਾਹੀਦੇ ਆ, ਅਕਾਊਂਟੇਬਿਲਿਟੀ ਵੀ ਮੰਗਣੀ ਚਾਹੀਦੀ ਆ, ਇਹ ਸਭ ਫੇਅਰ ਆ। ਪਰ ਕਿਸੇ ਦੀ ਮਾਂ ਨੂੰ ਤੁਰੀ ਜਾਂਦੀ ਨੂੰ ਗਾਲਾਂ ਕੱਢਣੀਆਂ, ਕਿਸੇ ਦੇ ਘਰ ਵਾਲਿਆਂ ਦਾ ਘਰ ਤੋਂ ਬਾਹਰ ਨਿਕਲਣਾ ਮੁਸ਼ਕਿਲ ਕਰ ਦੇਣਾ, ਇਹ ਕਿੰਨਾ ਕੁ ਜਾਇਜ਼ ਆ? ਇਹ ਪੰਜਾਬੀ ਤਹਿਜ਼ੀਬ ਤਾਂ ਘੱਟੋ ਘੱਟ ਬਿਲਕੁਲ ਵੀ ਨਹੀਂ ਆ। ਹੁਣ ਉਹੀ ਸਵਾਲ ਜੋ ਆਪਾਂ ਸ਼ੁਰੂ 'ਚ ਕੀਤਾ ਸੀ ਕਿ ਵਿਲਨ ਇਹੋ ਜੀ ਕਹਾਣੀ ਦਾ ਸਿਰਫ ਕਦੇ ਇੱਕ ਇਨਸਾਨ ਨਹੀਂ ਹੁੰਦਾ ਤੇ ਨਾ ਹੀ ਇਹ ਸਿਰਫ ਆਪ ਦੀ ਕਹਾਣੀ ਆ, ਸਗੋਂ ਇਹਦੇ ਲਈ ਇੱਕ ਡੈਡੀਕੇਟਡ ਟਰਮ ਆ ਆਪਰੇਸ਼ਨ ਲੋਟਸ। ਲੋਟਸ ਯਾਨੀ ਬੀਜੇਪੀ ਦਾ ਚੁਣਾਵ ਚਿੰਨ੍ਹ ਕਮਲ। 2008 ਵਿੱਚ ਕਰਨਾਟਕਾ ਤੋਂ ਜਦੋਂ ਬੀਜੇਪੀ ਮੈਜੋਰਟੀ ਤੋਂ ਥੋੜੀ ਦੂਰ ਸੀ ਤਾਂ ਕਾਂਗਰਸ ਦੇ 7 ਐਮਐਲਏਜ਼ ਨੂੰ ਕਨਵਿੰਸ ਕਰਕੇ ਬੀਜੇਪੀ ਜੁਆਇਨ ਕਰਾ ਲਈ ਗਈ ਤਾਂ ਕਿ ਸਰਕਾਰ ਬਣਾਈ ਜਾ ਸਕੇ। ਤੇ ਇਸੇ ਕੰਮ ਨੂੰ ਨੇਪਰੇ ਚੜਾਉਣ ਲਈ ਜੋ ਨਾਮ ਦਿੱਤਾ ਗਿਆ ਸੀ ਉਹਨੂੰ ਕਿਹਾ ਗਿਆ ਸੀ ਆਪਰੇਸ਼ਨ ਲੋਟਸ।
2019 ਚ ਕਰਨਾਟਕਾ 'ਚ ਫਿਰ 17 MLAs ਨੂੰ ਬੀਜੇਪੀ 'ਚ ਲਿਆਂਦਾ ਗਿਆ। 2020 ਚ ਮੱਧ ਪ੍ਰਦੇਸ਼ 'ਚ ਜੋਤੀਰਾਜ ਸਿੰਧਿਆ ਦੇ ਨਾਲ 22 ਕਾਂਗਰਸ MLAs ਆਪਣੇ ਵੱਲ ਖਿੱਚ ਕੇ ਕਾਂਗਰਸ ਦੇ ਚੀਫ ਮਿਨਿਸਟਰ ਕਮਲਨਾਥ ਉਹਨਾਂ ਦੀ ਸਰਕਾਰ ਤੋੜ ਦਿੱਤੀ ਗਈ। ਬੀਜੇਪੀ ਦੇ ਪੁਆਇੰਟ ਆਫ ਵਿਊ ਤੋਂ ਇਹ ਹਮੇਸ਼ਾ ਇੱਕ ਮਾਸਟਰ ਸਟ੍ਰੋਕ ਆ ਤੇ ਆਪੋਜੀਸ਼ਨ ਇਹਨੂੰ ਡੈਮੋਕ੍ਰੇਸੀ ਤੇ ਹਮਲਾ ਕਹਿੰਦੀ ਆ, ਪਰ ਵੋਟਰਾਂ ਲਈ ਇਹ ਇੱਕ ਰਿਮਾਈਂਡਰ ਆ ਕਿ ਇਹਨਾਂ ਪੋਲੀਟੀਸ਼ੀਅਨਸ ਦੀ ਜਿਹੜੀ ਲਾਇਲਟੀ ਆ ਉਹ ਕੋਈ ਗਰੰਟੀ ਨਹੀਂ ਹੁੰਦੀ। ਸੋ ਜਦੋਂ ਅਗਲੀ ਵਾਰ ਤੁਸੀਂ ਕਿਸੇ ਗਿਆ ਲਾਲ ਵਰਗੇ ਬੰਦੇ ਨੂੰ ਸਕਰੀਨ ਦੇ ਉੱਤੇ ਦੇਸ਼ ਸੇਵਾ ਤੇ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਨਿਭਾਉਣ ਦੀ ਕਸਮ ਖਾਂਦੇ ਵੇਖੋ ਤਾਂ ਬਸ ਥੋੜਾ ਮੁਸਕਰਾਓ ਤੇ ਅੱਗੇ ਲੰਘ ਜਾਓ, ਕਿਉਂਕਿ ਇਹਨਾਂ ਦਾ ਭਾਸ਼ਣ ਤੇ ਪ੍ਰਿੰਸੀਪਲ ਅਪਡੇਟ ਹੁੰਦੇ ਰਹਿੰਦੇ ਆ। ਇਹ ਵੇਖ ਕੇ ਕਿਸ ਪਾਸੇ ਇਹਨਾਂ ਦੀ ਕੁਰਸੀ ਵੱਡੀ ਆ ਤੇ ਜ਼ਿਆਦਾ ਸੇਫ ਆ। ਤੁਹਾਡੀ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਚੰਗੀ ਰਿਸਰਚ ਤੇ ਫੈਕਟ ਚੈੱਕ ਕਰਕੇ ਬਣਿਆ ਕੰਟੈਂਟ ਵੇਖਣਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰੋ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।